Like the video, subscribe to the channel and press the bell icon for latest video update. देखो ये जीएसटी आन दे नाल हां जी इस गवर्नमेंट ऑफ इंडिया ने कर दी है पहले परसों ये पांच शुरुआत हुई सी कैप्टन सरकार तो ध्यान थोने है कैप्टन सरकार हां जी 40% ड्रॉप है टैक्स कोई सुनता ही नहीं जा गया क्योंकि गवर्नमेंट तो क्लेम आई जाता है किसी ने नहीं सोचा कि पांच साल के बाद 2022 आऊगा तो जब पंजाब का टैक्स 35-40% घट होगा गुजारा कितों चलूगा सरकार कितों चलूगी तनखाह कितों दित्तियां जाणियां हर बार ये कह दिंदे दिंदे आए हैं खजाना खाली की वजह की है खजाना लुटन लगे हुए खोरा लगे बिल्कुल ठीक है इकोनॉमिक क्राइसिस बहुत बड़ी आ रही है इंडस्ट्री है मैरिज पैलेस है होटल्स है बंद है जिन्हें थोड़े मिठाई दी दुकाना ठप है जिन्हें थोड़े रेस्टोरेंट स्केलेटन काम कर रहे हैं थोड़ा बजाजी दी दुकाना ज्वेलरी दी दुकाना जुतियां दी दुकाना गारमेंट्स दी दुकाना खाली नहीं है उथे कौ बोलते हैं लोग जो दुकान खोली बैठे हैं बियरली खोली बैठे हैं एक करियाना नु छड़ दे ईवन मिल्क की डिमांड घट गई है इल्जाम लगते है अपनी पार्टी के जो लीडर लीडर तो अलावा हम जो छोटे छोटे वर्कर इल्जाम लगाने शुरू हो गया एम एल ए शामिल आ ਵੱਖ ਵੱਖ ਸਕੈਮ ਚ ਮੰਤਰੀ ਸ਼ਾਮਿਲ ਆ ਸੋ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ ਸਕੈਮਾਂ ਦੀ ਸਰਕਾਰ ਕਿਹਾ ਜਾ ਸਕਦਾ ਹੈਗਾ ਇਸ ਵਿਸ਼ੇ ਤੇ ਹੋਰ ਗੱਲਬਾਤ ਕਰਨ ਲਈ ਸਾਡੇ ਨਾਲ ਲੁਧਿਆਣਾ ਤੋਂ ਆਨਲਾਈਨ ਜੁੜੇ ਨੇ ਸ੍ਰੀ ਹਰੀਸ਼ ਰਾਏ ਟਾਂਡਾ ਜੀ ਜੋ ਕਿ ਸਾਬਕਾ ਐਮ ਐਲ ਏ ਨੇ ਬਹੁਤ ਸੁਲਝੇ ਸਿਆਸਤਦਾਨ ਨੇ ਪੰਜਾਬ ਐਂਡ ਹਰਿਆਣਾ ਬਾਰ ਕੌਂਸਲ ਦੇ ਚੇਅਰਮੈਨ ਵੀ ਰਹੇ ਹੈਗੇ ਮੌਜੂਦਾ ਮੈਂਬਰ ਹੈਗੇ ਟਾਂਡਾ ਸਾਹਿਬ ਸਾਡੇ ਪ੍ਰੋਗਰਾਮ ਵਿੱਚ ਬਹੁਤ ਬਹੁਤ ਸਵਾਗਤ ਹੈ ਜਿਹੜਾ ਮਾਫੀਆ ਦੀ ਗੱਲ ਬਾਅਦ ਚ ਕਰਦੇ ਆ ਲੇਟੈਸਟ ਇੱਕ ਜਿਹੜਾ ਐਕਸਾਈਜ਼ ਵਿਭਾਗ ਵਿੱਚ ਬਹੁਤ ਵੱਡਾ 12 ਬੜੇ ਸੀਨੀਅਰ ਆਫੀਸਰ ਵਿਜੀਲੈਂਸ ਬਿਊਰੋ ਨੇ ਫੜੇ ਆ ਜਿਹੜਾ ਕੋਈ 2 ਲੱਖ ਰੁਪਇਆ ਮਹੀਨੇ ਦਾ ਲੈਂਦਾ ਸੀ ਕੋਈ 5 ਲੱਖ ਲੈਂਦਾ ਸੀ ਕੋਈ 10 ਲੱਖ ਮਤਲਬ ਇਹ ਜਿਹੜਾ ਕਿ ਮਹਿਕਮਾ ਸਿੱਧਾ ਮੁੱਖ ਮੰਤਰੀ ਦੇ ਅੰਡਰ ਸੀ ਇਹ ਪਤਾ ਨੀ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਪਤਾ ਨੀ ਕਰੋੜਾਂ ਅਰਬ ਰੁਪਏ ਦਾ ਫੈਕਟਰੀਆਂ ਵਿੱਚੋਂ ਜਿਹੜਾ ਮਾਲ ਵਿਦਆਊਟ ਐਕਸਾਈਜ਼ ਡਿਊਟੀ ਜਿਹੜਾ ਹੈਗਾ ਬਾਹਰ ਨਿਕਲ ਗਿਆ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਬਸ ਜੀ ਬੜੀ ਦੁਖਦਾਈ ਗੱਲ ਹਾਂਜੀ ਡੋਬਣ ਵਾਲੇ ਹਾਂਜੀ ਦੇਖੋ ਇਹ ਜੀਐਸਟੀ ਆਨ ਦੇ ਨਾਲ ਹਾਂਜੀ ਇਸ ਗਵਰਨਮੈਂਟ ਆਫ ਇੰਡੀਆ ਨੇ ਗਰੰਟੀ ਹੈ ਪਹਿਲੇ ਪਾਸਾ ਇਹ ਪੰਜ ਸ਼ੁਰੂਆਤ ਹੋਈ ਸੀ ਕੈਪਟਨ ਸਰਕਾਰ ਤੋਂ ਤੇ ਅੰਤ ਹੋਣੇ ਆ ਕੈਪਟਨ ਸਰਕਾਰ ਹਾਂਜੀ 40% ਡ੍ਰੌਪ ਹੈ ਟੈਕਸ ਚ ਕੋਈ ਸੁਣਦਾ ਹੀ ਨਹੀਂ ਜਾ ਗਿਆ ਕਿਉਂਕਿ ਗਵਰਨਮੈਂਟ ਤੋਂ ਕਲੇਮ ਆਈ ਜਾਂਦਾ ਹੈ ਕਿਸੇ ਨੇ ਨਹੀਂ ਸੋਚਿਆ ਕਿ 5 ਸਾਲ ਦੇ ਬਾਅਦ 2022 ਆਊਗਾ ਤੇ ਜਦ ਪੰਜਾਬ ਦਾ ਟੈਕਸ 35-40% ਘੱਟ ਹੋਊਗਾ ਗੁਜ਼ਾਰਾ ਕਿੱਥੋਂ ਚੱਲੂਗਾ ਸਰਕਾਰ ਕਿੱਥੋਂ ਚੱਲੂਗੀ ਤਨਖਾਹਾਂ ਕਿੱਥੋਂ ਦਿੱਤੀਆਂ ਜਾਣੀਆਂ ਹਰ ਵਾਰ ਇਹ ਕਹਿ ਦਿੰਦੇ ਵਿਜੀਲੈਂਸ ਬਿਊਰੋ ਨੇ ਇੱਕ ਡਿਪਟੀ ਐਕਸਾਈਜ਼ ਐਂਡ ਟੈਕਸਟੇਸ਼ਨ ਕਮਿਸ਼ਨਰ ਆ ਕੁਛ ਇੰਸਪੈਕਟਰ ਵੀ ਆ ਤੇ ਇੱਕ ਅਸਿਸਟੈਂਟ ਐਕਸਾਈਜ਼ ਐਂਡ ਟੈਕਸਟੇਸ਼ਨ ਕਮਿਸ਼ਨਰ ਜੇ ਸਕੈਨਰ ਦੇ ਅੰਡਰ ਹੈਗਾ
पर बड़े मजेदार गल हैगी आ, चलो मुख्यमंत्री जी तो उन्हां कोल बड़ा पूरी स्टेट की जिम्मेवारी आ, इन्हां कोल महकमे के जिहड़े एडे एडे वड्डे IAS ऑफिसर आ, ते ओह अखा मीट के इवें लगदा बैठे हैगे, उन्हां नूं पता ही कुछ नहीं भी उन्हां दे महकमे विच की हो रहा हैगा। पहला शराब का 4500 रुपए का रेवन्यू लॉस हो गया एक्साइज का, वह हुण GST की एड्डी वड्डी आवेदन हो गई, इहदे तों की डिपिक्ट हुंदा है सरकार की वर्किंग बारे? वेरी पुअर वर्किंग। इवन जिहड़ा चौकसी विभाग है, हाँ जी, बोलो तां चंगा, हाँ जी, बड़े माड़े हालात चो गुजर रहा पंजाब। कॉन्टीन्यूटी ऑफिसर्स की बहुत माड़ी है, उन्हां दी रीजन किहड़े आ जिहदे करके लगे हुए हैं सारी दुनिया नूं पता क्यों लगे। एंड जिस दे नाल वर्चुअली समझ लो कि गवर्नमेंट सर्वेंट्स इहो जिहे हैं पंजाब दे विच, मजोरिटी जिहड़े इन्हां ने मेन पोजिशन्स ते लाए हैं, उन्हां तां ऐ लगदा कि जिवें उन्हां नूं टास्क ही लुट्टा पिया, उन्हां नूं होर टास्क ही है नहीं, किसा टास्क ही है नहीं। हाँ जी हाँ जी हाँ जी, ते इस तों इलावा अजे, हाँ जी हाँ, गल कर लो तुसीं पूरी। ਤੁਸੀਂ ਹੋਰ ਵੀ ਦੇਖੋਗੇ ਨਾ ਜਿਹੜਾ ਇੱਕ ਸਿਸਟਮ ਹੀ ਡਾਇਲੂਟ ਹੋ ਗਿਆ ਸਟੇਟ ਦਾ। ਹੁਣ ਹਾਂਜੀ ਐਫੀਡੇਵਿਟ ਤਾਂ 25,000 ਰੁਪਏ ਦਾ ਸਟੈਂਪ ਪੇਪਰ ਲੈਂਦੇ, ਉਹਨੂੰ ਟੈਸਟ ਕਰਾਉਂਦੇ 80 ਰੁਪਏ, ਤੁਸੀਂ ਆਰਮਸ ਲਾਇਸੈਂਸ ਰਿਨਿਊ ਕਰਾਉਂਦੇ ਹੋ, ਉਹਦੀਆਂ 3-3 ਸੁਵਿਧਾ ਸੈਂਟਰ ਦੀਆਂ ਫੀਸਾਂ, ਐਂਡ ਉਹ ਟ੍ਰੇਜਰੀ ਚੋਂ ਰੂਟ ਨਹੀਂ ਹੁੰਦੀਆਂ ਪਰਸਾ, ਇੱਕ ਨਵੇਂ ਸਿਸਟਮ ਚੱਲ ਪਏ, ਚੱਲਦਾ ਚੱਲਦਾ, ਅੱਜ ਦਾ ਨਹੀਂ ਚੱਲਿਆ, ਪਹਿਲੀਆਂ ਸਰਕਾਰਾਂ ਤੋਂ ਵੀ ਚੱਲਦਾ ਚੱਲਿਆ ਹੈ। ਐਂਡ ਡਿਊਸ਼ਨ ਜਿਹੜੀ ਹੁੰਦੀ ਜਾ ਰਹੀ ਹੈ ਸਿਸਟਮ ਦੀ, ਅੱਗੇ ਰੈੱਡ ਕਰਾਸ ਦੇ ਵਿੱਚੋਂ ਰੂਟ ਕਰ ਲੈਂਦੇ ਸੀ ਆਫਿਸਰਸ, ਉੱਥੋਂ ਕਰ ਲੈਣੇ ਪੈਸੇ, ਉੱਥੋਂ ਖਰਚੇ ਪਾ ਲੈਣੇ, ਹੁਣ ਤਾਂ ਸੁਵਿਧਾ ਦੇ ਬੜੇ ਪੈਸੇ ਆਉਣ ਲੱਗ ਗਏ, ਉਹਦੇ ਬੜਾ ਡੇਂਜਰਸ ਟ੍ਰੈਂਡ ਹੈ। ਇਹ ਸਟੇਟ ਇੰਨੀ ਡਾਊਨ ਚਲੇ ਗਈ ਹੈ, ਇਹਨੂੰ ਰਿਵਾਈਵ ਕਰਨਾ ਔਖਾ ਹੋ ਜਾਂਦਾ, ਕੋਈ ਨਹੀਂ ਹੈ ਜਿਹੜਾ ਓਨੈਸਟ ਹੋਵੇ, ਜਿਹੜੇ ਓਨੈਸਟ ਆ ਉਹ ਵਿਚਾਰੇ ਡਰ ਦੇ ਮਾਰੇ ਪਿੱਛੇ ਪੈ ਜਾਂਦੇ, ਰਿਸਰਚ ਹੀ ਨਹੀਂ ਕਰਦੇ। ਇੱਥੇ ਹੁਣ ਜੇ ਵੱਖ ਵੱਖ ਡਿਪਾਰਟਮੈਂਟ ਦੀ ਆਪਾਂ ਜਿਹੜੇ ਮੇਨ ਮੇਨ ਕਰ ਲਈਏ, ਪਿੱਛੇ ਪੰਜਾਬ ਨੇ ਹਰਿਆਣਾ ਹਾਈ ਕੋਰਟ ਨੇ ਰੋਪੜ ਵਿੱਚ ਜਿਹੜਾ ਇੱਕ ਜੱਜ ਦੀ ਡਿਊਟੀ ਲਾ ਕੇ ਉਹਨੇ ਪ੍ਰੂਫਸ ਵਗੈਰਾ ਕਰਕੇ ਇੱਕ ਫਾਰਮਰ CBI ਇਨਕੁਆਇਰੀ ਲਾਈ ਹੈਗੀ ਆ। ਮਾਈਨਿੰਗ ਮਾਫੀਆ ਦਾ ਲਗਾਤਾਰ ਪੇਪਰਾਂ ਵਿੱਚ ਆ, ਸੋਸ਼ਲ ਮੀਡੀਆ 'ਤੇ ਪਤਾ ਨਹੀਂ ਕੁਛ, ਚਲੋ ਵੀਡੀਓ ਹੋ ਸਕਦਾ ਅਥੈਂਟਿਕ ਵੀ ਨਾ ਹੋਣ, ਪਰ ਮੋਸਟਲੀ ਅਖਬਾਰਾਂ ਦੀ ਰਿਪੋਰਟਿੰਗ ਤਾਂ ਕਾਫੀ ਜ਼ਿਆਦਾ ਅਥੈਂਟਿਕ ਹੁੰਦੀ। ਉਹਦੇ ਬਾਰੇ ਅਜੇ ਤੱਕ ਕੁਛ ਨਹੀਂ, ਕੁਛ ਮੰਤਰੀਆਂ ਦੇ ਇਲਜ਼ਾਮ ਵੀ ਲੱਗੇ MLA 'ਤੇ ਆ, ਵਿੱਚ ਉਹ ਜਿਹੜੇ ਅਫਸਰਾਂ 'ਤੇ ਹੈਗਾ, ਇੱਕ ਬਹੁਤ ਵੱਡਾ ਨੈਕਸਸ ਬਣਿਆ ਹੈਗਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਇਹ ਫੈਕਟ ਹੈ, ਇਸ ਗਵਰਨਮੈਂਟ ਨੇ ਤਾਂ ਡਿਮੈਂਸ਼ਨਲ ਕਰਪਸ਼ਨ ਦੀ ਇੰਨੀ ਬਦਲਤੀ ਕਿ ਮਾਈਨਿੰਗ ਅੱਗੇ ਸਭ ਤੋਂ ਜ਼ਿਆਦਾ ਚਰਚਾ 'ਚ ਮਾਈਨਿੰਗ ਤਾਂ ਸੈਕੰਡਰੀ ਕਰਤੀ, ਮਾਈਨਿੰਗ ਤੋਂ ਉੱਤੇ ਔਨਲਾਈਨ ਲੋਟਰੀ ਅੰਨਾ ਤੁਣ ਚੱਲਦੀ ਹੈ ਪੰਜਾਬ 'ਚ ਗਰੀਬ ਬੰਦਿਆਂ ਨੂੰ। ਹਾਂਜੀ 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 ਹਾਂਜੀ, ਬਹੁਤ ਦੁਖਦਾਈ ਹੈ ਜਿਸ ਕਿਸਮ ਦਾ ਢੰਗ ਚੱਲ ਰਿਹਾ ਹੈ। ਹਰ ਕਿਤੇ ਇਹ ਲੱਗ ਰਿਹਾ ਜਿਹੜੇ ਆਰਗਨਸ ਆਫ ਗਵਰਨਮੈਂਟ, ਜਿਹੜੇ ਪੀਪਲਸ ਰਿਪ੍ਰੈਜੈਂਟੇਟਿਵਸ ਇਨ ਗਵਰਨਮੈਂਟ, ਉਹਨਾਂ ਦਾ ਟਾਸਕ ਹੀ ਕਿ ਲੁੱਟਣਾ ਕਿਵੇਂ ਹੈ, ਲੁੱਟਣ ਦੀ ਮਹਾਰਤ ਦਿਖਾ ਰਹੇ ਇੱਕ ਤੋਂ ਇੱਕ ਸੁਚਾਰੂ ਢੰਗ ਦੇ ਨਾਲ। ਹਾਂਜੀ ਹਾਂਜੀ ਹਾਂਜੀ, ਨਹੀਂ ਇਹਦਾ ਵੈਸੇ ਤਾਂ ਕੈਪਟਨ ਸਾਹਿਬ ਬੜੇ ਧੜੱਲੇਦਾਰ CM ਆ ਸਾਡੇ, ਮਤਲਬ ਇਸ ਵਾਰੀ ਇਸ ਟਨਿਓਰ ਵਿੱਚ ਮੈਨੂੰ ਲੱਗਦਾ ਜਾਂ ਤਾਂ ਉਹਨਾਂ ਦਾ ਕਿਉਂਕਿ MLA ਵੀ ਉਹਨਾਂ ਦੇ ਖਿਲਾਫ ਰਿਵੋਲਟ ਕਰਦੇ ਸੀ, ਜਾਂ ਉਹਨਾਂ ਦੇ ਪ੍ਰੈਸ਼ਰ ਟੈਕਟਿਸ ਵਿੱਚ ਆ ਗਏ ਜਾਂ ਕੀ ਹੋ ਗਿਆ, ਜਿਹੜੀ ਉਹਨਾਂ ਦੀ ਐਡਮਿਨਿਸਟ੍ਰੇਟਿਵ ਵੀਕਨੈਸ ਲਗਾਤਾਰ ਨਜ਼ਰ ਆ ਰਹੀ ਹੈਗੀ ਆ। ਆਪ ਦੇਖਣ ਕੈਪਟਨ ਸਾਹਿਬ ਕੀ, ਦੇਖੋ ਹੁਣ ਇੱਕ ਹੋਰ ਹਾਲਾਤ ਕੀ ਹੋਣੇ ਹੈ, ਇਕਨੋਮਿਕ ਕ੍ਰਾਈਸਿਸ ਬਹੁਤ ਬੜੀਆਂ ਆਣੀ, ਹੌਸਪਿਟੈਲਿਟੀ ਇੰਡਸਟਰੀ ਹੈ, ਮੈਰਿਜ ਪੈਲੇਸ ਹੈ, ਹੋਟਲਸ ਹੈ ਬੰਦ, ਜਿੰਨੇ ਤੁਹਾਡੇ ਮਠਾਈ ਦੀਆਂ ਦੁਕਾਨਾਂ ਠੱਪ ਹੈ, ਜਿੰਨੇ ਤੁਹਾਡੇ ਰੈਸਟੋਰੈਂਟ ਸਕੈਲਟਨ ਕੰਮ ਕਰ ਰਹੇ ਹੈ, ਤੁਹਾਡਾ ਬਜਾਜੇ ਦੀਆਂ ਦੁਕਾਨਾਂ, ਜਵੈਲਰੀ ਦੀਆਂ ਦੁਕਾਨਾਂ, ਜੁੱਤੀਆਂ ਦੀਆਂ ਦੁਕਾਨਾਂ, ਗਾਰਮੈਂਟਸ ਦੀਆਂ ਦੁਕਾਨਾਂ ਖਾਲੀ ਪਈਆਂ, ਉੱਥੇ ਕੌ ਬੋਲਦੇ ਹੈ ਲੋਕ, ਜੇ ਦੁਕਾਨ ਖੋਲੀ ਬੈਠੇ ਆ, ਬੀਅਰ ਲਈ ਖੋਲੀ ਬੈਠੇ ਆ, ਇੱਕ ਕਰਿਆਨਾ ਨੂੰ ਛੱਡ ਦੇ, ਈਵਨ ਮਿਲਕ ਦੀ ਡਿਮਾਂਡ ਘੱਟ ਗਈ ਹੈ, ਘੱਟ ਗਈ,
ਮਿਲਕਾ ਕੋਲ ਮਿਲਕ ਜਮਾ ਹੋ ਰਿਹਾ ਸਬਜ਼ੀ ਹੈ ਜਿਹੜੀ ਸਬਜ਼ੀ ਦੀ ਡਿਮਾਂਡ ਘਟੀ ਹੋਈ ਹੈ ਇਰਰਿਸਪੈਕਟਿਵ ਟ੍ਰੇਡ ਦੇ ਨਾਲ ਸਬਜ਼ੀ ਮਹਿੰਗੀ ਹੁੰਦੀ ਹੈ ਕਿਉਂਕਿ ਸਬਜ਼ੀ ਦੀ ਪ੍ਰੋਡਕਸ਼ਨ ਘੱਟ ਜਾਂਦੀ ਹੈ ਡਿਮਾਂਡ ਹੀ ਨਹੀਂ ਹੈ ਸਬਜ਼ੀ ਦੀ ਫੀਅਰ ਹੁੰਦਾ ਜਿਸ ਕਿਸਮ ਦੇ ਮਾਹੌਲ ਹੈ ਜੇ ਸੁਧਾਰਿਆ ਨਾ ਇਹ ਲੋਲੈਸਨੈਸ ਵੱਲੋਂ ਖੋਹਾਂ ਹੋਣਗੀਆਂ ਲੋਕੀ ਬਾਹਰ ਨਿਕਲਣਗੇ ਲੁੱਟਣਗੇ ਲੋਕੀ ਇਹ ਮਾਹੌਲ ਬਿਲਕੁਲ ਪੰਜਾਬ ਅਨਫੋਰਚੁਨੇਟਲੀ ਇਲ ਗਵਰਨਡ ਹੈ ਪੰਜਾਬ ਹੁਣ ਤੁਸੀਂ ਦੇਖੋ ਆਪਾਂ ਅੱਗੇ ਵੀ ਗੱਲਾਂ ਕਰਦੇ ਰਹੇ ਹਾਂ ਹੁਣ ਲੁਧਿਆਣੇ ਦਾ ਹਾਲਾਤ ਹੈ ਸਿਵਲ ਹੋਸਪਿਟਲ ਦੇ ਵਿੱਚ ਮੈਨੂੰ ਅੱਜ ਵੀ ਇੱਕ ਵਰਕਰ ਦਾ ਵਿਚਾਰੇ ਦਾ ਪੁਰਾਣੇ ਦਾ ਬੇਟਾ ਹੋਸਪਿਟਲ ਐਡਮਿਟਿਡ ਹੈ ਉਹਦਾ ਕੋਈ ਟ੍ਰੀਟਮੈਂਟ ਨਹੀਂ ਇੱਕ ਕਾਰਪੋਰੇਸ਼ਨ ਦੇ ਵਿੱਚ ਸਫਾਈ ਕਰਮਚਾਰੀ ਹੈ ਉਹਦਾ ਬੇਟਾ ਉਹ ਸਿਵਲ ਹੋਸਪਿਟਲ ਤੋਂ ਪ੍ਰਾਈਵੇਟ ਹੋਸਪਿਟਲ ਟ੍ਰਾਂਸਫਰ ਹੋਇਆ ਪ੍ਰਾਈਵੇਟ ਹਸਪਤਾਲ ਇੰਨਾ ਪੈਸਾ ਕਿੱਥੋਂ ਦੇ ਦੇਗਾ ਇਹ ਪ੍ਰਾਈਵੇਟ ਹਸਪਤਾਲ ਤੇ ਸ਼ਰੇਆਮ ਲੁੱਟਦੇ ਪਏ ਆ ਨਾ ਲੁੱਟਦੇ ਨਹੀਂ ਜੀ ਖਰਚੇ ਹੀ ਬਹੁਤ ਹੈ ਪ੍ਰਾਈਵੇਟ ਹਸਪਤਾਲ ਦੇ ਵਿੱਚ 80% ਰੈਗੂਲਰ ਕੰਮ ਖਤਮ ਹੋ ਗਿਆ ਜਿਹੜਾ ਕੋਵਿਡ ਦੇ ICU ਹੈ ਜੇ ਗਵਰਨਮੈਂਟ ਜਾਂ ਤਾਂ ਮਦਦ ਕਰੇ ਉਹਨਾਂ ਉਹ ਮਹਿੰਗੇ ਬਹੁਤ ਪੈਂਦੇ ਤੁਹਾਨੂੰ ਤਿੰਨ ਮਹਿੰਗੇ ਬਹੁਤ ਪੈਂਦੇ ਹਾਂਜੀ ਉੱਤੇ ਡਾਕਟਰ ਮਾਸਕ ਪਾ ਕੇ ਰਹਿ ਨਹੀਂ ਸਕਦੇ ਇਟਸ ਵੈਰੀ ਐਕਸਪੈਂਸਿਵ ਲੁੱਟ ਨਹੀਂ ਰਹੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਹਰ ਪ੍ਰਾਈਵੇਟ ਹਸਪਤਾਲ ਕੰਮ ਕਰਨ ਵਾਲੇ ਬੰਦੇ ਕਿੱਥੇ ਹੈ ਪੰਜਾਬ ਗਵਰਨਮੈਂਟ ਕ੍ਰੀਏਟ ਨਹੀਂ ਕਰ ਸਕੀ ਗਵਰਨਮੈਂਟ ਹਸਪਤਾਲ ਦੇ ਵਿੱਚ ਸਿਸਟਮਸ ਗੱਲ ਕਰਦੇ ਆ ਉਹ ਜਿਹੜਾ ਪੈਸਾ ਸਰਕਾਰੀ ਖਜ਼ਾਨੇ ਵਿੱਚ ਜਾਣਾ ਸੀ ਲਗਭਗ 1,200 ਕਰੋੜ ਰੁਪਇਆ ਉਹ ਤਾਂ ਪਰਸਨਲ ਲੋਕਾਂ ਦੀ ਜੇਬਾਂ ਵਿੱਚ ਚਲ ਗਿਆ ਹੈਗਾ ਤੇ ਉਹ ਸਰਕਾਰੀ ਖਜ਼ਾਨਾ ਈਵਨ ਤਨਖਾਹਾਂ ਲਈ ਪੈਸੇ ਨਹੀਂ ਹੈਗੇ ਇਹਨਾਂ ਨੂੰ ਇੱਧਰ ਧਿਆਨ ਦੇਣਾ ਚਾਹੀਦਾ ਸੀ ਵੀ ਸਰਕਾਰੀ ਖਜ਼ਾਨਾ ਕਿਵੇਂ ਭਰਿਆ ਜਾਵੇ ਤਾਂ ਕਿ ਬਿਹਤਰ ਫੈਸਿਲਿਟੀਜ਼ ਦੇ ਦਿੱਤੀਆਂ ਜਾਣ ਜਾਂ ਤੁਸੀਂ ਉਹ ਦੇ ਦਿਓ ਜੀ 85% ਇਹ ਜਿਹੜੇ ਹੈਗੇ ਆ ਇਨਫੈਕਸ਼ਨ ਹੋਣੀ ਆ ਜਿਹੜਾ ਪੈਨਿਕ ਹੋ ਜਾਣਾ ਉਹਦੇ ਕਰਕੇ ਹੋਰ ਲੋਕੀ ਪੈਨਿਕ ਕਰਕੇ ਡਰੀ ਜਾਂਦੇ ਹੈਗੇ ਮੈਂ ਮੁਤਫਿਕ ਹਾਂ ਤੁਹਾਡੇ ਨਾਲ ਦੇਖੋ ਇੱਕ ਪਾਸੇ ਦਾ GST ਦੀ ਰਿਕਵਰੀ ਘੱਟ ਹੈ ਇੱਕ ਚੋਰੀ ਹੋ ਜਵੇ ਪੰਜਾਬ ਸਟੇਟ ਪੰਜਾਬ ਸਟੇਟ ਹੈਗੀ ਉਹ ਚੋਰੀ ਹੋ ਚੁੱਕੇ ਜਾਂਦੇ ਇਹ ਸਮਾਂ ਸੀਗਾ ਕਿ ਤੁਸੀਂ ਇਸ ਸਮੇਂ ਨੂੰ ਯੂਜ਼ ਕਰਦੇ ਕੈਪੀਟਲਾਈਜ਼ ਕਰਦੇ ਚੋਰੀ ਦੇ ਬਲੌਕਸ ਬੰਦ ਕਰੋ ਹਰ ਪਾਸੇ ਪੰਜਾਬ ਦੀ ਕਮਾਈ ਦੇਖੋ ਕਿਹੜੇ ਸਰੋਤ ਹੈ ਕਮਾਈ ਦੇ ਕਿੱਥੋਂ ਪੈਸਾ ਇਕੱਠਾ ਕੀਤਾ ਜਾਵੇ ਕਿਤੇ ਨਾ ਕਿਤੇ ਪੈਸਾ ਸਿਸਟਮ ਦੇ ਉੱਤੇ ਖਰਚਿਆ ਜਾਵੇ ਸਰਕਾਰ ਤਾਂ ਮੈਨੂੰ ਨਹੀਂ ਲੱਗਦਾ ਕੋਈ ਸਰਕਾਰ ਹੋਰ ਬੜੀ ਹੈਗੀ ਗੱਲ ਚਲੋ ਕਰੋਨਾ ਨੂੰ ਤਾਂ ਔਖੇ ਸੌਖੇ ਜਿਹੜੇ ਬਚ ਗਏ ਬੰਦੇ ਠੀਕ ਆ ਇਹ ਜਿਹੜਾ ਫਾਈਨੈਂਸ਼ੀਅਲ ਕ੍ਰੰਚ ਹੈਗਾ 50% ਪਾਪੂਲੇਸ਼ਨ ਜਿਹੜੀ BPL ਰੋਟੀ ਪਾਣੀ ਦਾ ਮਸਲਾ ਉਹ ਇੱਕ ਬਹੁਤ ਵੱਡਾ ਹੈ ਫਿਰ ਜਿਹੜਾ ਛੋਟਾ ਦੁਕਾਨਦਾਰ ਆ ਛੋਟਾ ਜਿਹੜਾ ਟ੍ਰੇਡਰ ਆ ਛੋਟਾ ਇੰਡਸਟਰੀਅਲਿਸਟ ਆ ਉਹ ਵੀ ਇੱਕ ਵਾਰੀ ਉਹ ਰੋਟੀ ਪਾਣੀ ਦੇ ਉਹ ਧੰਦੇ ਵਿੱਚ ਇੱਕ ਸਟਾਰਵਿੰਗ ਤੇ ਆ ਗਿਆ ਹੈਗਾ ਇਹਦੇ ਬਾਰੇ ਕੀ ਕਹਿਣਾ ਚਾਹੁੰਦਾ ਇੱਥੇ ਤੇ ਗਵਰਨਮੈਂਟ ਨੂੰ ਇਹਨਾਂ ਦੀ ਬਾਂਹ ਨਹੀਂ ਫੜਨੀ ਚਾਹੀਦੀ ਬਿਲਕੁਲ ਫੜਨੀ ਚਾਹੀਦੀ ਹੈ ਗਵਰਨਮੈਂਟ ਨੂੰ ਗਵਰਨਮੈਂਟ ਨੇ ਬਾਂਹ ਫੜਨੀ ਕਿ ਗਵਰਨਮੈਂਟ ਇਹਨਾਂ ਦੇ ਨੂੰ ਗਵਰਨਮੈਂਟ ਤਾਂ ਇਹਨਾਂ ਨੂੰ ਲੁੱਟ ਲਿਆ ਜਿਹੜਾ ਇਹਨਾਂ ਲਈ ਆਇਆ ਉਹ ਖਾ ਗਏ ਇਹ ਤਾਂ ਬੜੀ ਬਹਾਦਰੀ ਕਰਦੇ ਆ ਦੋ FIR ਕਰਦੀਆਂ ਕਿ ਅਸੀਂ ਟੈਲੀਫੋਨ ਟੈਪ ਕਰਕੇ ਇੱਕ ਦੋ ਬੰਦੇ ਹੈ ਖੰਨੇ ਦੇ ਹਾਂਜੀ ਉਹ ਬੰਦਿਆਂ ਨੂੰ ਕਹਿੰਦੇ ਅਸੀਂ ਟੈਲੀਫੋਨ ਟੈਪ ਕਰ ਲਿਓ ਗੱਲਾਂ ਕਰਦੇ ਦੇਖਿਆ ਆਪਸ ਚ ਗੱਲਾਂ ਕਰਦੇ ਹੋ ਫਲਾਣੇ ਅਫਸਰ ਨੂੰ ਅਸੀਂ ਇੰਨੇ ਪੈਸੇ ਦਿੱਤੇ ਫਲਾਣੇ ਅਫਸਰ ਨੂੰ ਅਸੀਂ ਇੰਨੇ ਪੈਸੇ ਕੀਤੇ ਤੁਸੀਂ ਰਾਸ਼ਨ ਦੇ ਜਿਹੜੇ ਟਰੱਕ ਲੋਡ ਵੈਗਨਾਂ ਗਡਾਊਨ ਦੇ ਗਡਾਊਨ ਉਹਦੇ ਤੇ ਤੁਸੀਂ ਕੁਛ ਕੀਤਾ ਤੁਸੀਂ ਲੱਭਿਆ ਚੈਲੰਜ ਕਰਦਾ ਬਿਜ਼ਨਸ ਬਿਊਰੋ ਨੂੰ ਕਿ ਤੁਸੀਂ ਲੁਧਿਆਣੇ ਦੇ ਸਾਰੇ ਰਾਸ਼ਨ ਡਿਪੂਆਂ ਦੇ ਚੈੱਕ ਕਰ ਲਓ ਰੈਂਡਮ ਚੈੱਕ ਕਰ ਲਓ ਜਿਹੜੇ ਮਰਜ਼ੀ ਰਾਸ਼ਨ ਡਿਪੂ ਨੂੰ ਫੜ ਲਓ ਤੁਹਾਨੂੰ 40% ਜਾਲੀ ਮਿਲਣਗੇ ਆਪਣੇ ਤਾਂ ਟੈਪ ਕਰਾ ਕੇ ਦਿਖਾਓ ਤੁਹਾਡੇ ਤੋਂ ਪਤਾ ਲੱਗੂ ਕੀ ਹੈ ਤੁਸੀਂ ਆਰਡਰ ਦਾ ਦੇਖੋ ਗਵਰਨਮੈਂਟ ਸਰਵਿਸ ਤੇ ਕਿਹਦੇ ਕੋਲ ਪਲੀਜ਼
ਬਾਕੀ ਉਹ ਛੱਡੋ ਇਹਨਾਂ ਦੇ ਟੈਲੀਫੋਨ ਹੀ ਚੈੱਕ ਕਰ ਲਓ ਕਿੰਨੇ ਕਿੰਨੇ ਦਾ ਟੈਲੀਫੋਨ ਇੱਕ ਇੱਕ ਕੋਲ ਹਾਂਜੀ ਹਾਂਜੀ ਉਹੀ ਚੈੱਕ ਕਰ ਲਓ ਹਾਂਜੀ ਹਾਂਜੀ 90% ਖੁਦ ਖਰੀਦੇ ਟੈਲੀਫੋਨ ਮਿਲਣਗੇ ਹਾਂਜੀ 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 एक होर बड़ा सरप्राइजिंग हैगा मतलब ओपोजिशन वाले तो चलो फॉर द सेक ऑफ ओपोजिशन थोड़ी बहुत सच्चाई भी होंगी सरकारां ते इल्जाम लाते रहते हैं ये एडे एडे बड़े सीनियर लीडर जिदे विच कहिंदे कोई कहिंदा 75% MLA आ एक कल एक सीनियर कांग्रेस लीडर सी वह कहिंदा जी घट्टो घट 35 MLA जिहड़े वख वख माफिया विच शामिल हैगे आ मतलब बड़ा सरप्राइजिंग हैगा जिहदे ते बहुत सख्त कार्रवाई जिहड़े 2-4 MLA जिन्हां दे ज्यादा हैगे उन्हां नूं फॉर्मली इन्हां नूं कानूनी कार्रवाई करनी चाहिए है। ਜਿਹੜੀ ਮੈਨੂੰ ਤਾਂ ਲੱਗਦਾ ਗਵਰਨਮੈਂਟ ਨੇ ਰੀਕਨਸਾਈਲ ਕਰ ਲਿਆ ਕਿ 1.5 ਸਾਲ ਰਹਿ ਗਿਆ ਹੁਣ 1.5 ਸਾਲ ਚ ਜੋ ਖਿੱਚ ਹੁੰਦਾ ਖਿੱਚ ਲਓ ਹਾਂਜੀ ਤੁਹਾਡਾ ਯੂਥ ਕਾਂਗਰਸ ਦਾ ਵੀ ਪ੍ਰਧਾਨ ਬੋਲੇ ਅੰਦਾਜ਼ਾ ਲਗਾ ਲਓ ਤੁਸੀਂ ਕਿੰਨਾ ਰੋ ਟਾਈਮ ਦਾ ਵੀ ਬੋਲੇ ਹੈ ਯੂਥ ਦੇ ਜਿਹੜੇ ਲੀਡਰਸ ਹੁੰਦੇ ਆ ਨੋ ਡਾਊਟ ਦੇ ਆਰ ਯੰਗ ਲੀਡਰਸ ਬਟ ਕੰਪੇਅਰ ਟੂ ਦੀ ਅਦਰ ਸੀਨੀਅਰ ਲੀਡਰਸ ਦੇ ਆਰ ਰੀ ਨਾਟ ਆਲ ਦੈਟ ਸਿਗਨੀਫੀਕੈਂਟ ਉਹ ਬੰਦੇ ਨੇ ਵੀ ਕਿਹਾ ਨਾਲੇ ਕਿਹਾ ਕਿ ਮੈਂ ਬੋਲਿਆ ਨਹੀਂ ਸੀ ਚਾਹੁੰਦਾ ਪਰ ਮੈਨੂੰ ਪੁੱਛ ਲਿਆ ਤਾਂ ਮੈਂ ਦੱਸ ਰਿਹਾ ਹਿੰਮਤ ਉਸ ਬੰਦੇ ਬੋਲਿਆ ਹੈ ਇਸ ਦੇਖੋ ਉਹਨਾਂ ਦੇ ਕੱਦ ਦੇ ਵਿੱਚ ਐਡੇ ਨਹੀਂ ਹੈ ਕਿ ਉਹ ਬੋਲਣ ਪਰ ਉਹ ਬੋਲੇ ਹੈ ਇਹ ਹਾਲਾਤ ਹੁਣ ਕਈ ਬੋਲਣਗੇ ਤੁਸੀਂ ਦੇਖਿਓ 2-4 ਮਹੀਨੇ ਠਹਿਰ ਤੁਸੀਂ ਅੱਛਾ ਇੱਕ ਦੋ ਲਾਸਟ ਵਿੱਚ ਸਵਾਲ ਇੱਕ ਹੁਣ ਆਜ਼ਾਦੀ ਵਾਲੇ ਦਿਨ ਕੈਪਟਨ ਅਮਰਿੰਦਰ ਜੀ ਨੇ ਕਿਹਾ ਹੈਗਾ ਵੀ ਅਸੀਂ 1 ਲੱਖ ਸਰਕਾਰੀ ਨੌਕਰੀ ਦੇਵਾਂਗੇ 1.5 ਸਾਲ ਵਿੱਚ ਤੇ 4 ਲੱਖ ਟੋਟਲ 5 ਲੱਖ ਦਾ ਉਹਨਾਂ ਨੇ ਪ੍ਰੋਮਿਸ ਕੀਤਾ ਤੇ 4 ਲੱਖ ਪ੍ਰਾਈਵੇਟ ਨੌਕਰੀ ਦੇਵਾਂਗੇ ਹੋਰ ਫੈਸਿਲਿਟੀ ਦਾ ਬੱਚਿਆਂ ਨੂੰ ਜਿਹੜੇ ਮੋਬਾਈਲ ਫੋਨ ਇਹ ਪੋਸੀਬਲ ਆ ਇਹ ਕੈਪਟਨ ਅਮਰਿੰਦਰ ਦਾ ਵਾਅਦਾ ਪੂਰਾ ਹੋ ਸਕਦਾ ਕਿ ਨਹੀਂ ਹੁੰਦਾ ਅਰਜੀ ਜੀ ਮੈਂ ਅੱਜ ਇੱਕ ਟਵੀਟ ਪੜ੍ਹ ਰਿਹਾ ਸੀ ਕਿਸੇ ਉਹ ਕਹਿੰਦਾ 10,000 ਰੁਪਏ ਮਹੀਨੇ ਤੇ ਰੱਖ ਲੈ ਝੂਠ ਹੀ ਬੋਲਣਾ ਮੈਂ ਹੀ ਬੋਲੀ ਚੱਲੂਗਾ ਤੁਹਾਡੇ ਤੁਸੀਂ ਠੀਕ ਹਾਂਜੀ ਫਾਲਸਹੁੱਡ ਹੈ ਜੋਬ ਸ਼ਰਿੰਕ ਕਰਨੀ ਹੈ ਤੁਸੀਂ ਗਵਰਨਮੈਂਟ ਜੋਬ ਵਿੱਚ ਪੁਰਾਣੀਆਂ ਜੋਬ ਦੇ ਤਨਖਾਹਾਂ ਨਹੀਂ ਦੇ ਪਾਉਣੀਆਂ ਨਵੀਆਂ ਜੋਬਸ ਦਾ ਤੁਸੀਂ ਕੀ ਰੱਖਣੀ ਹੈ ਪੰਜਾਬ 'ਚ ਪ੍ਰਾਈਵੇਟ ਜੋਬਸ ਕਿਲ ਹੋ ਗਈਆਂ ਖਤਮ ਹੋ ਗਈਆਂ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ 50% ਜੋਬਲੈਸ ਹੋ ਗਿਆ ਪੰਜਾਬ 'ਚ ਬੰਦੇ ਹਾਂਜੀ ਜਿੰਨੇ ਵਿਚਾਰੇ ਛੋਟੇ ਛੋਟੇ ਕੰਮ ਕਾਰ ਤੇ ਲੱਗੇ ਹੋਏ ਸੀ ਪ੍ਰਾਈਵੇਟ ਜੋਬਸ ਤੇ ਸੀ ਦੇ ਕਲੋਜ਼ਡ ਤੁਸੀਂ ਇੱਕ ਸ਼ਾਪਿੰਗ ਮਾਲ ਹੀ ਲੈ ਕੇ ਬਹੁਤ ਬੁਰਾ ਹਾਲ ਹੈ ਹਾਂਜੀ ਹੈ ਸੇਲਸਮੈਨ ਹੈ ਜਸਟ ਵਰਕ ਆਊਟ ਜਸਟ ਜਿਹੜੀ ਇਸ ਦੀ ਇੰਡਸਟਰੀ ਤੁਸੀਂ ਹੋਟਲ ਚੈੱਕ ਕਰ ਲਓ ਤੁਸੀਂ ਮੈਰਿਜ ਪੈਲਸ ਚੈੱਕ ਕਰੋ ਵੇਟਰਸ ਕਿੰਨੇ ਸੀਗੇ ਆਲ ਜੋਬਲੈਸ ਦੇ ਕੁਕਸ ਦੇ ਆਰ ਜੋਬਲੈਸ ਸ਼ਾਪਸ ਦੇ ਉੱਤੇ ਸੇਲਸਮੈਨ ਜੋਬਲੈਸ ਈਵਨ ਮੇਰੀ ਦੁਕਾਨ ਤੇ ਅੱਧਿਆਂ ਨੂੰ ਤਨਖਾਹ ਮਿਲ ਰਹੀ ਹੈ ਦੂਜੇ ਅੱਧਿਆਂ ਨੂੰ ਮਿਲ ਨਹੀਂ ਰਹੀ ਤਨਖਾਹ ਜੋਬਸ ਤਾਂ ਉੜ ਗਈਆਂ ਵੈਪੋਰੇਟ ਕਰ ਗਈਆਂ ਇਹ ਕਹ ਰਹੇ ਮੈਂ ਲੱਖ ਨਵੀਂ ਦੇ ਦੂੰਗਾ ਬੋਲਣ ਨਾਲ ਚਲੋ ਅਖੀਰ ਵਿੱਚ ਤੁਸੀਂ ਜਿਹੜਾ ਹੈਗਾ ਕੋਈ ਸਰਕਾਰ ਨੂੰ ਸੁਝਾਅ ਦਿਓ ਜਿਹੜਾ ਹੈਗਾ ਲੋਕਾਂ ਦੇ ਵੈਲਬੀਇੰਗ ਲਈ ਕੁਛ ਨਾ ਕੁਛ ਖਜ਼ਾਨਾ ਜਿਹੜਾ ਰੈਵਨਿਊ ਇਹਨਾਂ ਕੋਲ ਜਾਵੇ ਕੁਛ ਤਦੇ ਹੀ ਵੈਲਫੇਅਰ ਦੇ ਸਟੈਪ ਲੈ ਸਕਦੇ ਹੈਗੇ ਜਿੱਥੋਂ ਕੋਈ ਲੀਕੇਜ ਹੋ ਰਹੀ ਉਹ ਸਖਤੀ ਨਾਲ ਉਹ ਪਲੱਗ ਕਰਨ ਦੀ ਲੋੜ ਆ ਉਸ ਸੰਬੰਧੀ ਸਰਕਾਰ ਨੂੰ ਕੋਈ ਜ਼ਰੂਰ ਕੋਈ ਸੁਨੇਹਾ ਜਾਂਦੇ ਜਾਂਦੇ ਦੇ ਕੇ ਜਾਓ ਲੀਕੇਜ ਰੋਕਣ ਚ ਕੋਈ ਲੰਬੀ ਚੌੜੀ ਦਿੱਕਤ ਨਹੀਂ ਹੈ ਗਵਰਨਮੈਂਟ ਨੂੰ ਬਿੱਲ ਦਿਖਾਣੀ ਚਾਹੀਦੀ ਹੈ ਪੰਜਾਬ ਸੂਬੇ ਦੇ ਵਿੱਚ ਬਹੁਤ ਅੱਛੇ ਕਾਬਲ ਅਫਸਰ ਹੈ ਉਹਨਾਂ ਨੂੰ ਫਰੀਡਮ ਦੇਣੀ ਪਊਗੀ ਉਹਨਾਂ ਦੇ ਉੱਤੇ ਜਿਹੜੇ ਤੁਸੀਂ ਗਲੇਵੇ ਪਾਏ ਹੋਏ ਆ ਉਹ ਦੂਰ ਕਰੋ ਤੁਸੀਂ ਜਦ ਇੱਕ ਚੀਫ ਸੈਕਟਰੀ ਨੂੰ ਹਿਊਮੀਲੇਟ ਕਰਦੇ ਹੋ ਤਾਂ ਦੂਜਿਆਂ ਦੀ ਕੀ ਹਿੰਮਤ ਆ ਇਸ ਸਿਸਟਮ ਨੂੰ ਉਜਾੜਨ ਵਾਲੀਆਂ ਚੀਜ਼ਾਂ ਇਸ ਸਿਸਟਮ ਉਜੜ ਰਿਹਾ ਇੱਕ ਕੈਮਰਾ ਗਾਲਾਂ ਕੱਢ ਰਿਹਾ SHO ਨੂੰ ਤੂੰ ਮੈਨੂੰ ਸਲੂਟ ਮਾਰਨ ਨਹੀਂ ਆਇਆ ਤੂੰ ਪ੍ਰੋਟੋਕੋਲ ਨਹੀਂ ਦਿਖਾ ਰਿਹਾ ਇੱਕ DSP ਨੂੰ ਕੱਢਿਆ ਕਿ ਅਜੇ ਤੁਸੀਂ ਸਰਕਾਰ ਉਲਟ ਬੋਲ ਪਿਆ ਕਿਉਂਕਿ ਉਹਨੇ ਮੰਤਰੀ ਦੀ ਗੱਲ ਨਹੀਂ ਮੰਨੀ ਮੰਤਰੀ ਨੇ ਉਹਨੂੰ ਗਾਲਾਂ ਕੱਢੀਆਂ ਵਟਸ ਹੈਪਨਿੰਗ ਕਿਸ ਕਿਸਮ
ਪਾਸੇ ਨੂੰ ਜਾ ਰਹੀ ਹੈ ਸੂਬਾ। ਹਾਂਜੀ ਹਾਂਜੀ ਤੁਹਾਨੂੰ ਦੱਸਾਂ ਇੰਨੇ ਮਾੜੇ ਹਾਲਾਤ ਸੁਣਨ ਨੂੰ ਆ ਰਹੇ। ਦੇਖੋ ਉਹੀ ਅਫਸਰ ਹੁੰਦੇ ਹੈ, ਇੱਕ ਫੇਜ਼ ਦੇ ਵਿੱਚ ਇਮਾਨਦਾਰ ਨਾਲ ਕੰਮ ਚੱਲਦਾ ਹੈ, ਦੂਜੇ ਫੇਜ਼ ਦੇ ਵਿੱਚ ਬੇਈਮਾਨੀ ਨਾਲ ਚੱਲਦਾ ਹੈ। ਕਸੂਰ ਕਿਹਦਾ? ਜਿਹਦੇ ਕਾਮ ਹੈ। ਕੈਪਟਨ ਨੂੰ ਸੋਚਣਾ ਪਊਗਾ ਸੀਰੀਅਸਲੀ, ਐਂਡ ਕੈਪਟਨ ਸਾਹਿਬ ਨੂੰ ਇਹਦੇ ਤੇ ਕਿਤੇ ਨਾ ਕਿਤੇ ਘੋਖ ਕਰਨੀ ਪਊਗੀ। ਘੋਖ ਕਰਕੇ ਬੜੇ ਕੌੜੇ ਫੈਸਲੇ ਲੈਣੇ ਪੈਣੇ ਉਹਨਾਂ ਨੂੰ, ਅੱਛੇ ਅਫਸਰਾਂ ਨੂੰ। ਅੱਛੇ ਅਫਸਰਾਂ ਨੂੰ ਖੁਦ ਮੁਖਤਿਆਰੀ ਦਿਓ ਕੈਪਟਨ ਸਾਹਿਬ, ਐਂਡ ਮੈਂ ਵੀ ਸਮਝਦਾ ਕੈਪਟਨ ਸਾਹਿਬ ਵੀ ਗੰਭੀਰ ਹੋਣਗੇ। ਦੇਖੋ ਰੈਵਨਿਊ ਲੋਸ ਕੋਈ ਵੀ ਸਟੇਟ ਦਾ ਹੈੱਡ ਬਰਦਾਸ਼ਤ ਨਹੀਂ ਕਰ ਸਕਦਾ। ਉਹ ਤਾਂ ਬਹੁਤ ਟੌਪ ਮੋਸਟ ਪ੍ਰਾਇੋਰਟੀ ਚਾਹੀਦਾ, ਰੈਵਨਿਊ ਲੋਸ ਨਾ ਹੋਵੇ। ਕਿਉਂ ਨਹੀਂ ਗੰਭੀਰ ਹੋਣਗੇ? ਗੰਭੀਰ ਹੋਣਗੇ, ਫਾਈਨੈਂਸ ਮਿਨਿਸਟਰ ਵੀ ਗੰਭੀਰ ਹੋਣਗੇ। ਫਾਈਨੈਂਸ ਮਿਨਿਸਟਰ ਦੇ ਕ੍ਰੈਡੈਂਸ਼ੀਅਲਸ ਆਪਣੇ ਅੱਛੇ ਕ੍ਰੈਡੈਂਸ਼ੀਅਲਸ ਆ, ਦੇਖੋ ਮਾੜੇ ਕ੍ਰੈਡੈਂਸ਼ੀਅਲਸ ਨਹੀਂ ਹੈ। ਹੀ ਵਿਲ ਰਾਈਜ਼ ਟੂ ਦੀ ਓਕੇਜ਼ਨ, ਹੀ ਵਿਲ ਹੈਵ ਟੂ ਰਾਈਜ਼, ਕੁਛ ਨਾ ਕੁਛ ਤਾਂ ਕਰਨਾ। ਹਾਂਜੀ ਚਲੋ ਟੰਡਾ ਸਾਹਿਬ, ਤੁਸੀਂ ਬਹੁਤ ਵਧੀਆ ਗੱਲਾਂ ਕਹੀਆਂ, ਮੈਨੂੰ ਉਮੀਦ ਹੈ ਲੋਕਾਂ ਵਿੱਚ ਵੀ ਅਵੇਅਰਨੈਸ ਆਏਗੀ। ਜੇ ਕੋਈ ਸਰਕਾਰੀ ਰਿਪ੍ਰੈਜ਼ੈਂਟੇਟਿਵ ਦੇਖ ਰਿਹਾ ਤੇ ਉਹਨਾਂ ਵਿੱਚ ਵੀ ਕੁਛ ਇਸ ਦੀ ਭਾਵਨਾ ਆਏਗੀ ਵੀ ਜਿੱਥੇ ਕਿਤੇ ਲੀਕੇਜ ਹੋ ਰਹੀ ਉਹਨੂੰ ਇਮੀਡੀਏਟਲੀ ਅਸੀਂ ਉਹਨੂੰ ਬੰਦ ਕਰੀਏ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਥੈਂਕ ਯੂ ਵੈਰੀ ਮਚ, ਥੈਂਕ ਯੂ।